ਬੋਟਾ ਠਾਠਾ ਪੰਜੇ ਦੇ ਬੈਣੀ ਠਾਠਾ ਪੰਜੇ ਦੇ ਬਣ ਗਏ ਉਹਦਾ ਟੈਮ ਨੂੰ ਉਡੀਕਦੇ ਆ ਆ ਸਾਡੀਆਂ ਦੂਜੀਆਂ ਪਾਰਟੀਆਂ ਦਾ ਲੱਭੜੀਆਂ ਹੀ ਨਹੀਂ ਕਿੱਥੇ ਗਈਆਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ 20 ਤਰੀਕ ਨੂੰ ਇੱਕ ਇੱਕ ਵੋਟ ਪਾ ਕੇ ਸਾਡੇ ਨਕੋਦਰ ਹਲਕੇ ਦੀ ਸ਼ਾਨ ਡਾਕਟਰ ਨਵਜੋਤ ਸਿੰਘ ਸਈਆਂ ਨੂੰ ਵੋਟਾਂ ਪਾਏ ਕਾਮਯਾਬ ਰਹੋ ਕਿੱਦਣ ਚੰਨੀ ਜੀ ਸਹੁੰ ਚੱਕੂਗੇ ਤੇ ਕਿੱਦਣ ਬੱਲੇ ਬੱਲੇ ਹੋਊ ਇਹ ਲੱਗ ਰਿਹਾ ਵੀ ਇੱਕ ਤਰਫਾ ਇਲੈਕਸ਼ਨ ਚੱਲੀ ਜਾਂਦੀ ਹੈ ਅੱਛਾ ਜੀ ਨੂਰ ਮਹਿਲ ਵਿੱਚੋਂ ਭਾਰੀ ਲੀਡ ਆਊਗੀ ਕਾਂਗਰਸ ਨੂੰ ਜੀ ਲੋਕਾਂ ਦਾ ਪਿਆਰ ਜਿਹੜਾ ਸਾਡੇ ਵਾਲਾ ਕਾਂਗਰਸ ਪਾਰਟੀ ਵਾਲਾ ਚੰਨੀ ਸਾਹਿਬ ਵਾਲਾ ਹੈ ਉਹ ਸਾਨੂੰ ਦਿਸ ਰਿਹਾ ਹੈ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਮੈਂ ਤੁਹਾਡਾ ਆਪਣਾ ਲਵਲੀ ਕੁਮਾਰ ਜੀ ਸੋ ਦੋਸਤੋ ਚੋਣ ਰੈਲੀਆਂ ਸ਼ੁਰੂ ਹੋ ਚੁੱਕੀਆਂ ਆਪਣੇ ਆਪਣੇ ਉਮੀਦਵਾਰਾਂ ਦੇ ਵੱਲੋਂ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਗੱਲ ਕਰਦੇ ਆ ਤਾਂ ਲੱਗ ਰਿਹਾ ਜਦਈਆ ਸਾਹਿਬ ਤੁਹਾਡੇ ਨਾਲ ਮੈਂ ਕਿਹਾ ਜੀ ਸਾਨੂੰ ਬਹੁਤ ਵਧੀਆ ਲੱਗਦਾ ਮੈਂ ਕਿਹਾ ਜੀ ਤੁਸੀਂ ਦੇਖ ਲਓ ਕਿ ਧੱਕੇ ਨਾਲ ਵੋਟਾਂ ਠਾਠਾ ਪੰਜੇ ਦੇ ਬੈਣੀਆਂ ਠਾਠਾ ਪੰਜੇ ਦੇ ਬਣ ਗਏ ਉਹਦਾ ਟੈਮ ਨੂੰ ਉਡੀਕਦੇ ਆ ਆ ਸਾਡੀਆਂ ਦੂਜੀਆਂ ਪਾਰਟੀਆਂ ਦਾ ਲੱਭੜੀਆਂ ਹੀ ਨਹੀਂ ਕਿੱਥੇ ਗਈਆਂ देखो जी सरदार चरणजीत स्टैनी आने वाले सीएम आ तीन महीने जो उन्होंने काम किए आ गरीबों वास्ते सारे लोगों ने परिवार इन्ने दुखी से बिल बिजली जमा कराने तो सारे बिल माफ होए आ लाल लकीर वाले मकान किन्ने साल तो लटक रहे थे उन्होंने वो भी रिश्तियां कराती इस करके रेता भी जी सस्ती करती हर काम जो उन्होंने अगे बढ़ के काम किया मैं सारे यही बेनती करता कि 20 तरीक न एक एक वोट पा के साडे नकोदर हल्के की शान डॉक्टर नवजोत सिंह सईआं नूं वोटां पाए कामयाब रहो ताकि जी पंजाब का नशा वा खत्म हो सके पंजाब की गरीबी खत्म हो सके ये लग रहा भी एक तरफा इलेक्शन चली जाती है अच्छा जी मैं बड़ी आस है तो बहुत बड़ी लीड ने इतों जिता जी बाबा जी कि लग रहा अच्छे तो कैंडीडेट आए ने चोन प्रचार के लिए जी मैं कहा जी बल्ले बल्ले हो ही पई है लोग तो उड़ीकते भी किदन चन्नी जी सहु चकूंगे तो किदन बल्ले बल्ले हो मैं लोग चन्नी उन्होंने वेट कर रहे हैं जी बिल्कुल कर रहे हैं जी डॉक्टर साहब जितूंगे ਵੱਡੀ ਲੀਡ ਨਾਲ ਜਿੱਤੂਗੇ ਜੀ ਧੰਨਵਾਦ ਜੀ ਸੋ ਦੋਸਤੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਆ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਜੀ ਕਿੱਦਾਂ ਲੱਗ ਰਿਹਾ ਅੱਜ ਡਾਕਟਰ ਸਾਹਿਬ ਪ੍ਰਚਾਰ ਕਰਨ ਦੇ ਲਈ ਆਏ ਆ ਬੜਾ ਵੱਡਾ ਹੁਲਾਰਾ ਮਿਲ ਰਿਹਾ ਕਾਂਗਰਸ ਪਾਰਟੀ ਨੂੰ ਇਹ ਤਾਂ ਜੀ ਕਾਂਗਰਸ ਪਾਰਟੀ ਜਿੱਤੂਗੀ ਇੱਥੋਂ ਨਕੋਦਰ ਤੋਂ ਬਹੁਤ ਵੱਡੀ ਲੀਡ ਨਾਲ ਲੋਕਾਂ ਦਾ ਇਕੱਠ ਦੱਸਦਾ ਆ ਜੂਥ ਦੇ ਵਿੱਚ ਪੂਰੀ ਐਕਸਾਈਟਮੈਂਟ ਆ ਕਿਉਂਕਿ ਇਹ ਅਕਾਲੀ ਕਾਂਗਰਸ ਤੋਂ ਲੋਕ ਅਕਾਲੀ ਆਮ ਤੋਂ ਅੱਕ ਚੁੱਕੇ ਆ तो कांग्रेस पार्टी ऐतकी बहुत वड्डी लीड ना अपनी सरकार बनाऊगी पंजाब दे विच ये तुसी आले दुआले हजूम नूं देख के दस दिता गया कि नूर महल विचों भारी लीड आऊगी कांग्रेस नूं अज तुसी नूर महल दे विच बरकां दा उत्साह देख ही रहा आ कि कांग्रेस पार्टी ने जिहड़े 111 दिनों दे विच चरणजीत सरदार जी काम कीते आ जिहड़े पीटीसी बसां आ उहनां दे किराए माफ भैणां दे कीते आ बिजली दे बिल कीते आ तुसी नूर महल शहर छड्ड के पूरे पंजाब दे विच गौशाला नूं 5-5 लाख रुपया दिता आ लाल लकीर जिहड़ी हैगी आ कोल्ड डोर वाले उहनां नूं अपने घर दी अपनी रजिस्ट्री उह कहिंदे कराओ ते बच्चियां नूं बाजे वेले लोड हुंदी पैसिआं दी उह अपने घर रख के बैंक दे विच उहदी सुविधा लै सकदे आ अज तिकर ते 75 साल दे विच किसे ने सुविधा दित्ती नहीं हैगी ये चरणजीत चन्नी आ ये सुनहरी मौका आ मैं अपील करदा अपने सारे भाईचारे नूं कि एक एक कीमती वोट पा के कांग्रेस के पंजे के निशान से मोहरा ला के 20 तरीक नूं नवजोत सिंह दईए नूं इन्नी भारी लीड नाल जितावांगे नकोदर दे विच एक नकोदर हल्के की नहार बदल जाऊगी जिहड़ा 10 साल हो गए आ नकोदर हल्के दे विच नौजवान जिहड़े आ चिट्टे नाल लगे हुए आ इत्थे दे जिहड़े MLA साहब आ उन्होंने बड़ी कोशिश की आ जिहड़े वर्कर सी जिहड़े मावां दे पुत चल गए आ नशे दे 6वां दरिया अगे हुंदा सी हुण 5वां दरिया अगे सी हुण 6वां दरिया नशे दा हैगा आ ਇਹਨਾਂ ਦੇ ਘਰ ਘਰ ਨਸ਼ਾ ਹੋਰ ਵੀ ਲੋਕਾਂ ਨਾਲ ਗੱਲ ਕਰਦੇ ਆ ਭਾਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਜੀ ਕਾਫੀ ਦਿਨਾਂ ਤੋਂ ਚੋਣ ਪ੍ਰਚਾਰ ਚੱਲ ਰਿਹਾ ਕਿੱਦਾਂ ਦਾ ਰੁਝਾਨ ਮਿਲ ਰਿਹਾ ਕਾਂਗਰਸ ਨੂੰ ਦੇਖੋ ਰੁਝਾਨ ਬਹੁਤ ਵਧੀਆ ਆ ਚੰਨੀ ਸਰਕਾਰ ਨੇ ਜਿਹੜੇ 111 ਦਿਨਾਂ ਦੇ ਵਿੱਚ ਜਿੰਨੇ ਵੀ ਕੰਮ ਕੀਤੇ ਆ ਉਹ ਸਾਰਿਆਂ ਨੂੰ ਪਤਾ ਕੋਈ ਆਮ ਸਰਕਾਰ 5 ਸਾਲਾਂ 'ਚ ਵੀ ਨਹੀਂ ਕਦੀ ਕਰਦੀ ਜਿਹੜੇ ਉਹਨਾਂ ਨੇ 111 ਦਿਨਾਂ 'ਚ ਕੀਤੇ ਆ ਔਰ ਅਗਲੇ 5 ਸਾਲ ਲਈ ਵੀ ਉਹਨਾਂ ਤੋਂ ਬਹੁਤ ਵਧੀਆ ਪਲਾਨ ਆ ਜਿਹਦਾ ਸਾਨੂੰ ਬੜਾ ਵਧੀਆ ਸਪੋਰਟ ਮਿਲ ਰਿਹਾ ਹੁਣ ਅਗਲੇ 7 ਦਿਨਾਂ ਦੇ ਵਿੱਚ ਉਹਨਾਂ ਦੇ ਬਹੁਤ ਹੀ 7 ਦਿਨਾਂ ਦੇ ਵਿੱਚ ਉਹਨਾਂ ਦਾ ਰੋਜ਼ ਤੇ ਰੋਜ਼ ਇੱਕ ਨਵਾਂ ਪਲਾਨ ਆ ਰਿਹਾ ਪੰਜਾਬ ਦੇ ਲੋਕਾਂ ਲਈ ਜਿੱਦਾਂ ਕੱਲ ਦੇ ਦਿਨ ਉਹਨਾਂ ਨੇ 8 ਸਿਲੰਡਰ ਜਿਹੜੀਆਂ ਮਹਿਲਾਵਾਂ ਦੇ ਨਾਮ ਤੇ ਕੋਈ ਸਿਲੰਡਰ ਦਾ ਕਨੈਕਸ਼ਨ ਆ ਉਹਨਾਂ ਨੂੰ ਸਾਲ ਦੇ 8 ਸਿਲੰਡਰ ਮੁਫਤ ਦੇਣ ਦਾ ਵਾਅਦਾ ਕੀਤਾ ਆ ਔਰ ਅੱਜ ਦਾ ਦਿਨ ਵੱਖਰਾ ਆ ਸ਼ਾਮ ਨੂੰ ਕੋਈ ਨਵਾਂ ਐਲਾਨ ਆਏਗਾ ਜਿਹਦੇ ਨਾਲ ਕਾਫੀ ਮੇਰੇ ਖਿਆਲ ਦੇ ਵਿੱਚ ਰਾਹਤ ਮਿਲੂਗੀ ਆਮ ਲੋਕਾਂ ਨੂੰ ਜੀ ਸੋ ਸਾਡੇ ਨਾਲ ਜੂਨੀਅਰ ਦਈਆ ਸਾਹਿਬ ਵੀ ਮੌਜੂਦ ਆ
ਡਾਕਟਰ ਸਾਹਿਬ ਕੀ ਹਾਲ ਨੇ? ਬਹੁਤ ਵਧੀਆ ਜੀ, ਬਹੁਤ ਵਧੀਆ। ਅੱਛਾ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹਲਕੇ ਦੇ ਵਿੱਚ ਘੁੰਮ ਰਹੇ ਆ ਜੀ? ਬਹੁਤ ਪਿਆਰ ਮਿਲ ਰਿਹਾ ਜੀ ਲੋਕਾਂ ਤੋਂ, ਸਤਿਕਾਰ ਮਿਲ ਰਿਹਾ, ਮਤਲਬ ਬਹੁਤ ਵਧੀਆ ਲੱਗ ਰਿਹਾ ਭਾਜੀ ਜੀ। ਹਾਂਜੀ, ਤੇ ਕਿਹੜੇ ਟੀਚਾ ਮਿੱਥ ਕੇ ਚੱਲੇ ਸੀ, ਕੀ ਘਰੋਂ ਮਿੱਥ ਕੇ ਚੱਲੇ ਸੀ ਤੇ ਹੁਣ ਕਿਹੋ ਜਿਹਾ ਹੋ ਗਿਆ ਜੀ? ਵੀ ਘਰੋਂ ਮਿੱਥ ਕੇ ਚੱਲੇ ਸੀਗੇ, ਆਪਣੇ ਵੱਲੋਂ ਪੂਰੀ ਮਿਹਨਤ ਕਰਾਂਗੇ, ਪੂਰਾ ਜ਼ੋਰ ਲਾਵਾਂਗੇ ਤੇ ਉਹ ਮਿਹਨਤ ਦਾ ਅੱਜ ਰੰਗ ਵੀ ਸਾਨੂੰ ਦਿਸ ਰਿਹਾ। ਲੋਕਾਂ ਦਾ ਪਿਆਰ ਜਿਹੜਾ ਸਾਡੇ ਵੱਲ ਹੈ, ਕਾਂਗਰਸ ਪਾਰਟੀ ਵੱਲ ਹੈ, ਚੰਨੀ ਸਾਹਿਬ ਵੱਲ ਹੈ, ਉਹ ਸਾਨੂੰ ਦਿਸ ਰਿਹਾ ਤੇ ਬਸ ਜੀ ਬਹੁਤ ਵਧੀਆ ਰਿਸਪੌਂਸ ਹੈ ਤੇ ਬਸ ਹੁਣ 20 ਤਰੀਕ ਦੇ ਤੱਕ ਆਪਾਂ ਪੂਰਾ ਜ਼ੋਰ ਲਾ ਕੇ ਮਿਹਨਤ। ਅਪੀਲ ਕਰਨਾ ਚਾਹੁੰਦੇ ਨਕੋਦਰ ਹਲਕਾ ਵਾਸੀਆਂ ਨੂੰ? ਨਕੋਦਰ ਹਲਕਿਆਂ ਨੂੰ ਇਹੀ ਅਪੀਲ ਹੈ ਜੀ ਕਿ ਅਸੀਂ ਜੀ ਮਿਹਨਤ ਕਰਾਂਗੇ, ਤੁਹਾਡੇ ਲਈ ਪੂਰੀ ਸਟੈਂਡ ਲਵਾਂਗੇ ਤੇ ਸਾਡੀ ਬੇਨਤੀ ਹੈ ਜੀ ਤੁਸੀਂ 20 ਤਰੀਕ ਨੂੰ ਸਾਨੂੰ ਵੋਟਾਂ ਪਾਓ। ਤੇ ਡਾਕਟਰ ਸਾਹਿਬ ਗੱਲ ਕਰੀਏ, ਜਿੱਦਾਂ ਕਈ ਲੀਡਰ ਨਾ ਜਿੱਤ ਕੇ ਘਰਾਂ 'ਚ ਬੈਠ ਜਾਂਦੇ ਆ, ਜਿਵੇਂ ਪਿਛਲੇ ਦਿਨੀ ਦੇਖਿਆ, ਚਲੋ ਆਮ ਆਦਮੀ ਪਾਰਟੀ ਨੂੰ ਪਿਛਲੀ ਵਾਰੀ ਬੜਾ ਵੱਡਾ ਹੁੰਗਾਰਾ ਮਿਲਿਆ ਸੀਗਾ, ਜਿਹੜੇ ਉਹਨਾਂ ਦੇ ਕੈਂਡੀਡੇਟ ਸੀਗੇ ਹੇਰ ਸਾਹਿਬ, ਉਹ 5 ਸਾਲ ਤਾਂ ਆਪਣੀ ਪਾਰਟੀ 'ਚ ਰਹੇ, ਜਦੋਂ ਇਸ ਵਾਰ ਟਿਕਟ ਨਹੀਂ ਮਿਲੀ ਤਾਂ ਉਹ ਅਕਾਲੀ ਦਲ 'ਚ ਚਲੇ ਗਏ। ਕੀ ਲੱਗਦਾ ਵੀ ਜਿਹੜੀ ਇੱਦਾਂ ਦੀ ਰਾਜਨੀਤੀ ਹੈ, ਇਹਨੂੰ ਕਿਵੇਂ ਦੇਖਦੇ ਹੋ? ਵੀ ਜਿੱਤ ਹਾਰ ਇੱਕ ਪਾਸੇ ਆ, ਉਸ ਤੋਂ ਬਾਅਦ ਲੋਕਾਂ ਦਾ ਜਿਹੜੇ ਲੋਕ ਤੁਹਾਡੇ ਨਾਲ ਹੁਣ ਚੱਲਦੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ? ਇਹ ਬਹੁਤ ਮਾੜੀ ਗੱਲ ਹੈ ਜੇ ਕੋਈ ਬੰਦਾ ਇੱਦਾਂ ਕਰਦਾ ਹੈ, ਜਿਹੜਾ ਮਤਲਬ ਲੋਕ ਤੁਹਾਡੀ ਸਪੋਰਟ ਕਰਦੇ ਆ ਪਰ ਤੁਸੀਂ ਜਿੱਦਾਂ ਉਹਨਾਂ ਲਈ ਮਗਰ ਖੜਦੇ ਨਹੀਂ ਤੇ ਉਹਨਾਂ ਵਾਸਤੇ ਤੁਸੀਂ ਕੰਮ ਕਰਨੇ ਬੰਦ ਕਰ ਦਿੰਦੇ। ਜਿਹੜੇ ਜਿੱਦਾਂ ਹੁਣ ਡਾਕਟਰ ਸਾਹਿਬ ਦੀ ਆਪਾਂ ਗੱਲ ਕਰਦੇ ਹਾਂ ਕਿ ਉਹ ਹਜੇ ਟਿਕਟ ਦਾ ਐਲਾਨ ਵੀ ਨਹੀਂ ਹੋਇਆ ਸੀਗਾ, ਪਰ ਉਸ ਤੋਂ ਪਹਿਲਾਂ ਵੀ ਉਹ ਸਮਰਾ ਸਾਹਿਬ ਨਾਲ ਰਲ ਕੇ ਚੰਡੀਗੜ੍ਹ ਤੋਂ ਕਾਂਗਰਸ ਪਾਰਟੀ ਆਪਣੀ ਸੈਂਟਰ ਜਿਹੜੀ ਪੰਜਾਬ ਸਰਕਾਰ ਸੀ ਉਹਦੇ ਕੋਲ ਉਹ ਫੰਡ ਲੈ ਕੇ ਆਏ ਜਿਹੜੇ ਨਕੋਦਰ ਹਲਕੇ ਦੇ ਲਾਏ ਗਏ। ਸੋ ਮੈਂ ਤਾਂ ਇਹੀ ਕਹੂੰਗਾ ਕਿ ਜੀ ਮਤਲਬ ਜਿਹੜੇ ਲੀਡਰ ਇੱਦਾਂ ਲੋਕ ਮਤਲਬ ਇਕੱਠ ਕਰ ਲੈਂਦੇ ਲੋਕਾਂ ਦਾ ਵਿਸ਼ਵਾਸ, ਜਿਹੜਾ ਉਹਦੇ ਨਾਲ ਵਿਸ਼ਵਾਸਘਾਤ ਕਰਦੇ। ਨਕੋਦਰ ਹਲਕੇ ਦੇ ਨੂਰਮਹਿਲ ਦੇ ਬਾਜ਼ਾਰਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਆਪਣਾ ਡੋਰ ਟੂ ਡੋਰ ਚੋਣ ਅਭਿਆਨ ਸ਼ੁਰੂ ਕਰ ਦਿੱਤਾ ਗਿਆ, ਲੋਕਾਂ ਨਾਲ ਰਾਬਤਾ ਕਾਇਮ ਕੀਤਾ ਗਿਆ। ਜਦੋਂ ਵਰਕਰਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਦੇ ਵਿੱਚ ਬੜੀ ਖੁਸ਼ੀ ਪਾਈ ਜਾ ਰਹੀ ਹੈ, ਕਿਉਂਕਿ ਪਿਛਲੇ 10 ਸਾਲ ਤੋਂ ਵਰਕਰ ਨਾਰਾਜ਼ ਸੀਗੇ ਕਿਉਂਕਿ ਪਾਰਟੀ ਕਾਫੀ ਪਿੱਛੇ ਜਾ ਚੁੱਕੀ ਸੀਗੀ, ਤੇ ਹੁਣ ਜਦੋਂ ਤੋਂ ਡਾਕਟਰ ਦਾਈਆ ਸਾਹਿਬ ਮੈਦਾਨ ਦੇ ਵਿੱਚ ਆਏ ਨੇ, ਉਸ ਤੋਂ ਬਾਅਦ ਪਾਰਟੀ ਨੂੰ ਕਾਫੀ ਹੁਲਾਰਾ ਮਿਲਿਆ। ਜਿਹੜੇ ਵਰਕਰ ਨੇ ਉਹ ਪੂਰੇ ਜੋਸ਼ 'ਚ ਨੇ ਤੇ ਆਉਣ ਵਾਲੇ ਚੋਣਾਂ ਦੇ ਵਿੱਚ ਇਹਨਾਂ ਨੂੰ ਪੂਰੀ ਉਮੀਦ ਆ ਕਿ ਜਿਹੜੇ ਨਕੋਦਰ ਹਲਕੇ ਦੇ ਲੋਕ ਨੇ ਉਹ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਜਿਤਾਉਣਗੇ। ਕੈਮਰਾ ਪਰਸਨ ਸਾਹਿਲ ਦੇ ਨਾਲ ਲਵਲੀ ਕੁਮਾਰ, ਸਾਈ ਟੀਵੀ ਨੂਰਮਲ। ਸੰਤਾਨ ਪ੍ਰਾਪਤੀ, ਕਾਰੋਬਾਰ ਵਿੱਚ ਘਾਟਾ, ਵਿਦੇਸ਼ ਯਾਤਰਾ ਵਿੱਚ ਦੇਰੀ, ਪਤੀ ਪਤਨੀ ਵਿੱਚ ਕਲੇਸ਼, ਪੜ੍ਹਾਈ ਵਿੱਚ ਮਨ ਨਾ ਲੱਗਣਾ, ਪ੍ਰੇਮ ਵਿਆਹ ਸਿਰੇ ਨਾ ਚੜ੍ਹਨਾ, ਕੋਰਟ ਕਚਹਿਰੀਆਂ ਦੇ ਚੱਕਰਾਂ ਦੀ ਪਰੇਸ਼ਾਨੀ ਤੋਂ ਮੁਕਤੀ ਲਈ ਪਹੁੰਚੋ ਮੀਆਂ ਬਸ਼ੀਰ ਖਾਨ ਜੀ ਕੋਲ। ਇੱਕ ਵਾਰ ਫੋਨ ਜ਼ਰੂਰ ਕਰੋ, ਤੁਹਾਡਾ ਇੱਕ ਫੋਨ ਬਦਲ ਸਕਦਾ ਤੁਹਾਡੀ ਜ਼ਿੰਦਗੀ। ਪਿਆਰ ਵਿੱਚ ਧੋਖਾ ਖਾਣ ਵਾਲੇ ਪ੍ਰੇਮੀ ਪ੍ਰੇਮਿਕਾ ਵੀ ਇੱਕ ਵਾਰ ਜ਼ਰੂਰ ਸੰਪਰਕ ਕਰਨ। ਹੁਣ ਸੁਪਨੇ ਦੇਖਣਾ ਛੱਡੋ, ਇਹ ਸਭ ਮੁਸੀਬਤਾਂ ਜਾਂ ਖੁਆਇਸ਼ਾਂ ਨੂੰ ਪੂਰਾ ਕਰਨ ਲਈ ਚੁੱਕੋ ਕਦਮ। ਫੋਨ ਨੰਬਰ 9876800768।